Hello guys, today's our next topic is vibrational mode of a resonator। ਆਪਣੇ ਕੋਲੇ ਇੱਕ ਰੈਜ਼ੋਨੇਟਰ ਹੈ, ਉਹਦੇ ਅੰਦਰ ਆਪਣੇ ਕੋਲੇ ਲੇਜ਼ਰ ਐਕਸ਼ਨ ਮਿਲ ਰਿਹਾ। ਹੁਣ ਆਪਣੇ ਕੋਲੇ ਪਹਿਲਾਂ ਤਾਂ ਲਾਈਟ ਹੀ ਮਿਲੇਗੀ, ਬਾਅਦ 'ਚ ਹੀ ਐਂਪਲੀਫਿਕੇਸ਼ਨ ਤੋਂ ਬਾਅਦ ਲੇਜ਼ਰ ਪ੍ਰੋਡਿਊਸ ਹੋਏਗੀ। ਉਹ ਜਿਹੜੀ ਫ੍ਰੀਕੁਐਂਸੀ ਦੀ ਆਪਣੇ ਕੋਲੇ ਲਾਈਟ ਹੈ, ਉਹਦੇ ਦੋ ਮੋਡਸ ਹੁੰਦੇ ਆ ਹਮੇਸ਼ਾ। ਇੱਕ ਹੁੰਦਾ ਲੌਂਗੀਟਿਊਡਨਲ ਮੋਡ, ਇੱਕ ਹੁੰਦਾ ਟਰਾਂਸਵਰਸ ਮੋਡ। It is known that the wave of frequency is mu is travel along the axis of the resonator cavity from the series and standing waves within the cavity. Then physical dimensions of the resonator decide the various laser modes. The modes are categorized by the two groups। ਜਿਹੜੇ ਆਪਣੇ ਕੋਲੇ ਦੋ ਮੋਡਸ ਹੈਗੇ ਆ, ਕਿਹੜੇ ਲੌਂਗੀਟਿਊਡਨਲ ਹੈ ਐਂਡ ਟਰਾਂਸਵਰਸ ਮੋਡ ਹੈ। ਆਪਣੇ ਕੋਲੇ ਲੌਂਗੀਟਿਊਡਨਲ ਮੋਡ, ਲੌਂਗੀਟਿਊਡਨਲ ਆਪਾਂ ਪੜ੍ਹਦੇ ਆ ਰਹੇ ਹਾਂ, ਲੌਂਗੀਟਿਊਡਨਲ ਟਰਾਂਸਵਰਸ। ਲੌਂਗੀਟਿਊਡਨਲ ਆਪਣੇ ਕੋਲੇ ਅਲੋਂਗ ਦਾ ਐਕਸਿਸ ਹੁੰਦਾ, ਐਕਸ ਐਕਸਿਸ। और ट्रांसफर मोड आप परपेंडिकुलर सोचते हैं। देन लेजर मोड्स गवर्न बाय द एक्सियल डायमेंशंस ऑफ रेजोनेटर आर कॉल्ड लॉन्गिट्यूडनल मोड्स। देन मोड्स आर ऑल्सो कॉल्ड एक्सियल मोड्स क्योंकि ये एक्सिस के अलोंग होंगे है। ट्रांसवर्स मोड, द लेजर मोड गवर्न बाय द क्रॉस सेक्शनल डायमेंशन ऑप्टिकल रेजोनेटर और कैविटी इज कॉल्ड ट्रांसवर्स मोड। ਇਹ ਆਪਾਂ ਨੂੰ ਦੋ ਤਰ੍ਹਾਂ ਦੇ ਮਿਲ ਸਕਦੇ ਆ। ਕਿਵੇਂ? ਆਪਣੇ ਕੋਲੇ ਇੱਕ ਵੇਵ ਆ ਰਹੀ ਹੈ ਇਸ ਤਰ੍ਹਾਂ, ਦੂਸਰੀ ਵੇਵ ਆ ਰਹੀ ਹੈ ਇਸ ਤਰ੍ਹਾਂ। ਅਗਰ ਇਹਦੀ ਟਰਫ ਐਂਡ ਇਹਦੀ ਟਰਫ ਔਰ ਇਹਦੀ ਟਰਫ ਇੱਕੋ ਫੇਸ 'ਚ ਹੋਣ ਤਾਂ ਆਪਣੇ ਕੋਲੇ ਕੰਸਟਰਕਟਿਵ ਇੰਟਰਫਰੈਂਸ ਮਿਲੇਗਾ। ਅਗਰ ਇਹਦੇ ਟਰਫ ਐਂਡ ਇਹਦੀ ਕਰਸਟ ਐਂਡ ਟਰਫ ਐਂਡ ਕਰਸਟ ਜਦੋਂ ਆਪਣੇ ਕੋਲੇ ਇੰਟਰਫਰੈਂਸ ਪੈਟਰਨ ਦੇਣਗੀਆਂ ਤਾਂ ਉਹ ਡਿਸਟਰਕਟਿਵ ਇੰਟਰਫਰੈਂਸ ਪੈਟਰਨ ਦੇਣਗੀਆਂ। ਕੰਸਟਰਕਟਿਵ 'ਤੇ ਆਪਾਂ ਨੂੰ ਬ੍ਰਾਈਟ ਫਰਿੰਜਸ ਐਂਡ ਡਿਸਟਰਕਟਿਵ 'ਤੇ ਆਪਾਂ ਨੂੰ ਡਾਰਕ ਫਰਿੰਜਸ ਮਿਲਣਗੀਆਂ। ਤਾਂ ਆਪਣੇ ਕੋਲੇ ਇਹ ਦੋ ਤਰ੍ਹਾਂ ਦਾ ਪੈਟਰਨ ਸ਼ੋ ਕਰੇਗਾ, ਡਾਰਕ ਫਰਿੰਜਸ ਐਂਡ ਬ੍ਰਾਈਟ ਸਪੌਟਸ ਦਾ। ਨੈਕਸਟ ਆਪਣੇ ਕੋਲੇ ਟੌਪਿਕ ਹੈ ਕੰਡੀਸ਼ਨਸ ਆਫ ਐਂਪਲੀਫਿਕੇਸ਼ਨ ਐਂਡ ਰੈਜ਼ੋਨੈਂਸ ਇਨ ਐਨ ਆਪਟੀਕਲ ਰੈਜ਼ੋਨੇਟਰ, ਪੋਸੀਬਲ ਲੌਂਗੀਟਿਊਡਨਲ ਮੋਡਸ। ਆਪਣੇ ਕੋਲੇ ਆਪਾਂ ਤਾਂ ਪੜ੍ਹ ਲਿਆ ਲੌਂਗੀਟਿਊਡਨਲ ਮੋਡ ਹੁੰਦੇ ਆ, ਟਰਾਂਸਵਰਸ ਮੋਡ ਹੁੰਦੇ ਆ। ਹੁਣ ਆਪਣੇ ਕੋਲੇ ਕਿਹੜੀ ਕੰਡੀਸ਼ਨਸ ਹੈ ਜਿਨ੍ਹਾਂ ਨਾਲ ਆਪਣੇ ਕੋਲੇ ਪੋਸੀਬਲ ਲੌਂਗੀਟਿਊਡਨਲ ਮੋਡਸ ਆ ਸਕਦੇ ਆ ਔਰ ਕਿੰਨੇ ਆ ਸਕਦੇ ਆ, ਆਪਾਂ ਇਸ ਟੌਪਿਕ ਤੋਂ ਪਤਾ ਕਰਾਂਗੇ। ਲਾਈਟ ਐਂਪਲੀਫਿਕੇਸ਼ਨ, ਸਭ ਤੋਂ ਪਹਿਲਾਂ ਐਂਪਲੀਫਿਕੇਸ਼ਨ ਕੀ ਹੁੰਦਾ? ਐਂਪਲੀਫਿਕੇਸ਼ਨ ਦਾ ਮਤਲਬ ਹੈ ਇੱਕੋਦਮ ਐਂਪਲੀਟਿਊਡ ਦਾ ਵੱਧ ਜਾਣਾ। ਦ ਐਂਪਲੀਫਿਕੇਸ਼ਨ ਮੀਨਸ ਦ ਕੰਟੀਨਿਊਸ ਇਨਕਰੀਜ਼ ਇਨ ਐਂਪਲੀਟਿਊਡ ਆਫ light wave. The light waves are traveling back and forth in an optical resonator must satisfy the phase conditions so as to have amplification. The condition is that wave returning to a particular point in the medium must have the same phase as that original wave. During the reflection from the mirror, the phase delay between the waves should be multiple of 2π। ਜਿਹੜੀ ਆਪਣੇ ਕੋਲੇ ਓਰੀਜਨਲ ਵੇਵਸ ਹੈਗੀਆਂ ਔਰ ਉਹਨਾਂ ਦੀ ਰਿਫਲੈਕਸ਼ਨ ਹੋ ਰਹੀ ਹੈ ਬਾਰ-ਬਾਰ, ਓਰੀਜਨਲ ਐਵੇਂ ਜਾ ਰਹੀ ਹੈ ਆਪਣੇ ਕੋਲੇ ਵੇਵ ਹੈ ਔਰ ਉਹਦੀ ਰਿਫਲੈਕਸ਼ਨ ਹੋ ਰਹੀ ਹੈ ਬੈਕ, ਉਹਦਾ ਜਿਹੜਾ ਆਪਣੇ ਕੋਲੇ ਡਿਫਰੈਂਸ ਹੈ ਆਪਣੇ ਕੋਲੇ ਕਿੰਨਾ ਹੋਣਾ ਚਾਹੀਦਾ? 2π ਦਾ ਮਲਟੀਪਲ ਹੋਣਾ ਹੈ, ਮਤਲਬ ਕਿ ਇੰਟੈਗਰਲ ਮਲਟੀਪਲ ਹੋਣਾ ਚਾਹੀਦਾ। ਸੋ ਵੀ ਕੈਨ ਸੇ ਡੈਟ ਇਫ ਦ ਵੇਵ ਇਜ਼ ਆਫ maximum intensity at a particular point in the medium, then after a one round trip ਆਪਣੇ ਕੋਲੇ ਕੀ ਹੁੰਦਾ ਹੈ, ਸਟਿਮੂਲੇਟਰ ਇਮਿਸ਼ਨ ਤੋਂ ਬਾਅਦ ਫੋਟੋਨ ਇੱਧਰ ਜਾਂਦਾ, ਦੋ ਫੋਟੋਨਸ ਆਉਂਦੇ ਆ, ਉਹ ਬੈਕ ਇੱਥੋਂ ਪਾਰਸ਼ਲੀ ਆਪਣੇ ਕੋਲੇ ਰਿਫਲੈਕਸ਼ਨ ਮਿਰਰ ਹੁੰਦਾ, ਇੱਥੇ ਫੁੱਲੀ ਰਿਫਲੈਕਟਿਵ ਮਿਰਰ ਹੁੰਦਾ, ਇਹ ਬੈਕ ਜਾਂਦੇ ਆ। ਆਪਣੇ ਕੋਲੇ वन ਸਾਈਕਲ ਕੰਪਲੀਟ ਹੋ ਗਿਆ, वन round trip it should again be maximum intensity at a point। then condition is not only for satisfy a single round trip but a number of round trip। अपने कोले अपनी एक राउंड ट्रिप तो बाद भी मैक्सिमम इंटेंसिटी मिले, ये कंडीशनस जरूरी है सिर्फ एक राउंड ट्रिप ਲਈ है, नंबर ऑफ राउंड ट्रिप्स ਲਈ भी है एज द सक्सेसिव रिफ्लैक्शन फ्रॉम द आउटपुट मिरर्स। रिफ्लैक्शनस तो बाद बहुत सारे रिफ्लैक्शनस तो बाद भी ਆਪਾਂ ਨੂੰ आउटपुट मिरर ਦੀ मिले सक्सेसिव, मतलब कि ਵਧੀਆ आउटपुट मिले। ऑल द वेव्स विच आर इन फेज, ਆਪਾਂ ਨੂੰ ਚੰਗੀ ਤਰ੍ਹਾਂ ਆਪਣੀ ਆਊਟਪੁੱਟ ਕਦੋਂ ਮਿਲੇਗੀ? ਜਦੋਂ ਆਪਣੇ ਕੋਲ ਕੋਈ ਲੋਸ ਨਾ ਹੋ ਰਿਹਾ ਹੋਵੇ। ਚੰਗੀ ਤਰ੍ਹਾਂ ਕਦੋਂ ਮਿਲੇਗੀ? ਜਦ ਆਪਣੇ ਕੋਲ ਕੰਸਟਰਕਟਿਵ ਇੰਟਰਫਰੈਂਸ ਪੈਟਰਨ ਮਿਲੇਗਾ। ਉਹ ਕਦੋਂ ਹੋਏਗਾ? ਜਦੋਂ ਆਪਣੇ ਕੋਲ ਸਾਰੇ ਮੋਡਸ ਹੈ
इन फेज च होनी चाहिए है एंड एट अप एम्पलीट्यूड बाय कंस्ट्रक्टिव इंटरफेरेंस द फेज कंडीशन इंपोजेस ए कंस्ट्रेंट हुण अपने कोले सारे कंस्ट्रक्टिव इंटरफेरेंस तो नहीं आ सकते ना ਉਹਦੇ ਅੰਦਰ ਆਪਾਂ ਨੂੰ ਸਾਰਿਆਂ ਦਾ ਜਿਹੜਾ ਫੇਜ਼ ਹੈ ਉਹਨੂੰ ਕੰਟਰੋਲ ਕਰਨਾ ਪਏਗਾ ਸਾਰੇ ਇੱਕੋ ਫੇਜ਼ 'ਚ ਹੋਣੀ ਚਾਹੀਦੀ ਹੈ ਇਸੇ ਕਰਕੇ ਤਾਂ ਇਨ ਫੇਜ਼ ਦੀ ਕੰਡੀਸ਼ਨ ਹੈ ਇਸ ਕੰਡੀਸ਼ਨ ਨੂੰ ਕੀ ਕਹਿੰਦੇ ਕੰਸਟ੍ਰੇਂਟ ਦ ਫੇਜ਼ ਕੰਡੀਸ਼ਨ imposes a constraint on the relationship between the wavelength lambda and length of the laser medium L ਹੁਣ ਆਪਣੇ ਕੋਲੇ wavelength lambda ਹੈ ਲੇਜ਼ਰ ਮੀਡੀਅਮ ਦੀ ਲੈਂਥ ਕਿੰਨੀ ਹੈ ਆਪਣੇ ਕੋਲੇ ਆ ਮੰਨ ਲਓ ਆਪਣੇ ਕੋਲੇ ਲੇਜ਼ਰ ਮੀਡੀਅਮ ਹੈ ਉਹਦੀ ਲੈਂਥ ਆਪਣੇ ਕੋਲੇ L ਹੈਗੀ ਆ ਦੈਨ ਜਦੋਂ ਆਪਾਂ ਕੰਡੀਸ਼ਨ ਅਪਲਾਈ ਕਰਦੇ ਹਾਂ ਆਪਟੀਕਲ ਪਾਥ ਲੈਂਥ ਟਰੈਵਲਡ ਬਾਈ ਏ ਵੇਵ ਬਿਟਵੀਨ ਦ ਟੂ ਸਕਸੈਸਿਵ ਰਿਫਲੈਕਸ਼ਨ ਦੋ ਰਿਫਲੈਕਸ਼ਨਸ ਹੋਣ ਤੋਂ ਬਾਅਦ ਆਪਣੇ ਕੋਲੇ ਮੀਡੀਅਮ ਆਪਣਾ ਕੀ ਹੈ ਆ ਵਾਲਾ ਹੈਗਾ ਉਹਦੀ ਲੈਂਥ ਆ ਹੈ ਮਿਊ ਕੀ ਉਹਦਾ ਰਿਫਰੈਕਟਿਵ ਇੰਡੈਕਸ ਹੈ ਪੂਰੀ ਰਾਊਂਡ ਟ੍ਰਿਪ ਹੋਣ ਤੋਂ ਬਾਅਦ ਇੱਕ ਵਾਰੀ ਇਹਨੇ ਇਸ ਤਰ੍ਹਾਂ ट्रैवल की वापस इस ट्रैवल आई अपने को 2L हो गया नाल म्यू लग जाएगा 2μL हो गया इतने अपने को सेम एंड मिरर शुड बी इंटैगुलर मल्टीपल ऑफ वेवलेंथ ऑफ लैम्डा की 2μL ਜਿਹੜੇ अपने को 1 राउंड ट्रिप हैगी है की इक्वल टू होना चाहिए अपने को इंटैगुलर मल्टीपल ऑफ लैम्डा केस 1 'ਚ अगर आप देखते हैं दैन मैक्सीमम द लेट द लाइट वेव एट द मैक्सीमम इंटेंसिटी आउटपुट मिरर मैक्सीमम इंटेंसिटी लैन लई आउटपुट मिरर दी लैन लई आपां नूं की करना पेगा वैन द वेव इज़ रिफ्लैक्टेड एंड ट्रैवल द इंटैगुलर मल्टीपल ऑफ वेवलेंथ बिफोर रीचेस द अगेन द आउटपुट ऑफ द मिरर मैक्सीमम इंटेंसिटी दिस विल हैपन्स वैन अदर रिफ्लैक्शन सैटिस्फाइंग द फेज कंडीशन अपने को चंगी तरह आउटपुट कदों मिलेगी जो अपने को सही इन फेज कंडीशनस अपनी जी वेव ट्रैवल करेगी कंस्ट्रक्टिव इंटरफेरेंस होएगा ਉਹਦੇ ਲਈ ਆਪਾਂ ਨੂੰ फेस कंट्रोल करना पएगा तो अपने को फेस की होना चाहिए इन फेज होना चाहिए इट विल हैपन्स फॉर ऑल अदर रिफ्लैक्शन सैटिस्फाइंग द फेस कंडीशन अपने को फेस कंडीशन सैटिस्फाई होनी चाहिए है इंटैगुलर मल्टीपल ऑफ 2π दैन हैंस द वेव विल एड अप थ्रू कंस्ट्रक्टिव इंटरफेरेंस विच लीड्स टू एम्पलीफिकेशन जब अपने को सारे इन फेज दियाँ होणगियां वेव्स होणगियां कंस्ट्रक्टिव इंटरफेरेंस करनगियां तां ही अपने को एम्पलीफिकेशन बढ़ेगा देखो अगर अपने को वेव कंस्ट्रक्टिव इंटरफेरेंस करेंगियां तो एक वेव के उपर इसी तरह आएगी तो सारी एडअप हो के अपन एम्पलीफिकेशन मतलब कि नंबर ऑफ वेव्स देंगे एम्पलीफिकेशन एम्पलीट्यूड इकोदम इंक्रीज़ करेगा इंक्रीज़ कदों करता जो अपने को कंस्ट्रक्टिव इंटरफेरेंस होंदा ट्रफ के उपर ट्रफ तो क्रस्ट के उपर क्रस्ट बट अगर अपने को डिस्ट्रक्टिव इंटरफेरेंस होवे ट्रफ दे उपर क्रस्ट ठीक है इस तरह की कंडीशन होवे तो अपने को एम्पलीट्यूड डिक्रीज़ कर जाता है डिक्रीज़ करेगा एम्पलीफिकेशन ही नहीं होएगा तो अपने को लेज़र कित्थों आएगी तो आप इन फेज कंडीशन के अंदर आवली लैके चलती हाँ 2μL इक्वल टू n लैम्डा एन आप नंबर ऑफ लै सकते हैं 1 2 3 कोई भी लै सकते हैं म्यू इज़ रिफ्रैक्टिव इंडैक्स एल इज़ लेज़र मीडियम की जी लैंथ हैगी म्यू एल अपने को पूरा ऑप्टिकल पाथ है केस 2 जरूरी नहीं है हुण अपने को जी लैम्डा है इंटैगुलर मल्टीपल होवे एन अपने को 2π दे इंटैगुलर मल्टीपल होवे यह पाई दे भी तो हो सकता है 90 डिग्री ते भी हो सकता है आप देखते हैं हुण केस 2 जो आउट ऑफ फेस होएगी अपने को वैन द अबव मैंशन कंडीशन इज़ नॉट सैटिस्फाइड जी सारिया कंडीशन हो भी सकदियाँ बट नहीं भी हो सकदियाँ then the waves are reaching output mirror are out of phase so undergoes destructive interference hence the cavity L imposes a constraint ਤਾਂ ਆਪਾਂ ਨੂੰ ਜਿਹੜੀ ਉਹਦੀ ਲੈਂਥ ਤੇ ਕੰਡੀਸ਼ਨਸ ਲਾਣੀਆਂ ਪੈਣਗੀਆਂ the conditions is only those for light wave are amplified which can fit integral multiple of wavelengths within twice the cavity of length ਉਹ ਕੀ ਕਹਿ ਰਹੇ ਆ ਆਪਾਂ ਨੂੰ ਕੰਡੀਸ਼ਨਸ ਕੀ ਦਿੱਤੀ ਹੋਈਆਂ only those light waves ਇਹ कंडीशन सिर्फ ਉਹ लाइट वेव्स वास्ते है ਜਿਹੜੀ एम्पलीफाइड करदियाँ विच कैन फिट इंटैगरल नंबर ऑफ वेवलेंथ जिहदे मल्टीपल है वो एक इंटैगरल नंबर होवे विद इन ट्वाइस द कैविटी लेंथ जिहड़ा लेंथ दा ट्वाइस होवे आ देखो आ पूरी कंडीशन इसी तरह दी है 2μL इक्वल टू लैम्डा 2μ नूं थले लै गया आपां दैन
ਲੈਂਥ ਆਪਣੇ ਕੋਲ L ਹੈਗੀ ਆ। ਆਪਟੀਕਲ ਰੈਜ਼ੋਨੇਟਰ ਅਕੋਮੋਡੇਟ ਲੈਂਥ ਨੰਬਰ ਆਫ ਸਟੈਂਡਿੰਗ ਹਾਫ ਵੇਵਸ। ਹੁਣ ਇੱਥੇ ਆਪਾਂ ਹਾਫ ਵੇਵਸ ਨੂੰ ਵੀ ਨਾਲ ਕੰਸੀਡਰ ਕਰਾਂਗੇ। ਦੈਨ ਇਜ਼ ਕਾਲਡ ਦ ਕੰਡੀਸ਼ਨ ਆਫ ਰੈਜ਼ੋਨੈਂਸ ਬਿਟਵੀਨ ਦ ਮਿਰਰਸ ਕੈਵਿਟੀ ਲੈਂਥ L ਐਂਡ ਲਾਈਟ ਵੇਟਸ ਲੈਮਡਾ ਟੇਕਿੰਗ ਮਿਊ ਇਕੁਅਲ ਟੂ L। ਹੁਣ ਆਪਾਂ ਲਗਾਤਾਰ ਆਪਣੇ ਕੋਲੇ ਮਿਊ ਦੀ ਵੈਲਿਊ ਟੇਕ ਕਰਾਂਗੇ। ਆਪਾਂ ਨੂੰ ਰਿਫਰੈਕਟਿਵ ਇੰਡੈਕਸ ਦੀ ਵੈਲਿਊ 1 ਲੈਣੀ ਹੈ ਅਤੇ ਐਨ ਦੀ ਵੈਲਿਊ ਆਪਾਂ ਚੇਂਜ ਕਰਦੇ ਜਾਵਾਂਗੇ। ਅਗਰ ਆਪਣੇ ਕੋਲੇ ਐਨ ਆਪਾਂ ਕੀ ਲਿੱਤਾ 1 ਲਿੱਤਾ, L ਇਕੁਅਲ ਟੂ ਲੈਮਡਾ ਬਾਈ 2 ਆ ਗਿਆ। ਇੱਥੇ 1 ਪੁੱਟ ਕਰਾਂਗੇ ਤਾਂ ਆਪਣੇ ਕੋਲੇ ਲੈਮਡਾ ਬਾਈ 2 ਆ ਗਿਆ। ਤਾਂ ਆਪਣੇ ਕੋਲੇ ਹਾਫ ਜਿਵੇਂ ਆ ਪੂਰੀ ਆਪਣੇ ਕੋਲੇ ਵੇਵ ਲੈਂਥ ਹੈ, ਆ ਕੀ ਹੁੰਦੀ ਆ ਆਪਣੇ ਕੋਲੇ ਲੈਮਡਾ ਹੁੰਦੀ ਹੈ। ਹੁਣ ਆਪਾਂ ਇਹਦੀ ਹਾਫ ਚੱਕਾਂਗੇ, ਕਿੰਨੀ ਹੋਊਗੀ ਲੈਮਡਾ ਬਾਈ 2 ਹੋਏਗੀ। ਤਾਂ ਮਤਲਬ ਕਿ ਸਿਰਫ ਆਪਣੇ ਕੋਲੇ ਹਾਫ ਵੇਵ ਹੀ ਆਏਗੀ। ਆਪਾਂ ਨੂੰ ਇਸ ਤਰ੍ਹਾਂ ਦੀ ਡਾਇਗਰਾਮ ਮਿਲੇਗੀ। ਪੂਰੀ ਉਦੋਂ ਹੁੰਦੀ ਜਦੋਂ ਇੱਥੇ ਵੀ ਹੁੰਦੀ, ਬਟ ਆਪਣੇ ਕੋਲੇ ਹਾਫ ਹੀ ਹੈ। ਉਸ ਤਰ੍ਹਾਂ ਥੱਲੇ ਆਏਗੀ। ਹੁਣ ਆਪਣੇ ਕੋਲੇ ਚੱਲਦਾ ਕਿਹੜਾ ਪਿਆ ਡਿਸਟਰਕਟਿਵ ਇੰਟਰਫਰੈਂਸ ਚੱਲਦਾ ਪਿਆ। ਸੋ ਕ੍ਰੈਸਟ ਦੇ ਉੱਤੇ ਟਰਫ ਔਰ ਕ੍ਰੈਸਟ ਹੋਣਗੇ ਆਪਣੇ ਕੋਲੇ। ਲੌਂਗੀਟਿਊਡਨਲ ਮੋਡ 4 ਅਗਰ ਆਪਾਂ n ਇਕੁਅਲ ਟੂ 2 ਲਈਏ, ਆਪਣੇ ਕੋਲ ਐਕਸਪ੍ਰੈਸ਼ਨ ਕੀ ਸੀਗਾ, ਇਹ ਰਿਹਾ ਆਪਣੇ ਕੋਲ ਐਕਸਪ੍ਰੈਸ਼ਨ L ਇਕੁਅਲ ਟੂ n ਲੈਮਡਾ ਬਾਈ 2। ਹੁਣ ਅਗਰ ਆਪਾਂ n ਦੀ ਵੈਲਿਊ ਨੂੰ 2 ਪੁੱਟ ਕਰੀਏ ਤਾਂ ਆਪਣੇ ਕੋਲੇ ਪੂਰਾ ਸਾਈਕਲ ਮਿਲੇਗਾ, ਕਿਉਂਕਿ ਆਪਣੇ ਕੋਲੇ ਪੂਰੀ ਵੇਵ ਲੈਂਥ ਆ ਰਹੀ ਹੈ। ਤਾਂ ਆਪਣੇ ਕੋਲ ਡਿਸਟਰਕਟਿਵ ਇੰਟਰਫਰੈਂਸ ਆਪਾਂ ਨੂੰ ਪੂਰੀ ਵੇਵ ਮਿਲ ਗਈ, ਪੂਰਾ ਸਾਈਕਲ ਮਿਲਿਆ। ਫਿਰ ਆਪਾਂ 3 ਪੁੱਟ ਕਰਾਂਗੇ 1.5। ਹੁਣ ਆਪਣੇ ਕੋਲੇ ਇੱਕ ਤਾਂ ਪੂਰੀ ਮਿਲੀ ਹੈ ਔਰ ਇੱਕ ਅੱਧੀ ਮਿਲੀ ਹੈ। ਆ ਦੇਖੋ ਨੈਕਸਟ ਆਪਣੇ ਕੋਲੇ ਆ ਰਿਹਾ 10। ਵੀ ਕੈਨ ਵੇਰੀਅਸ ਲੌਂਗੀਟਿਊਡਨਲ ਔਰ ਐਕਸੀਅਲ ਮੋਡਸ ਵਿਚ ਕੈਨ ਬੀ ਅਕੋਮੋਡੇਟ ਇਨ ਦਾ। ਹੁਣ ਆਪਾਂ ਲੌਂਗੀਟਿਊਡਨਲ ਮੋਡ ਨੂੰ ਐਕਸੀਅਲ ਮੋਡ ਵੀ ਕਹਿੰਦੇ ਸੀਗੇ। ਵਿਚ ਅਕੋਮੋਡੇਟ ਇਨ ਦਾ ਗਿਵਸ ਕੈਵਿਟੀ ਲੈਂਥ ਆਲਸੋ ਨੋਨ ਐਜ਼ C ਇਕੁਅਲ ਟੂ ਮਿਊ ਲੈਮਡਾ। ਹੁਣ ਆਪਾਂ C ਦੀ ਵੈਲਿਊ ਪੁੱਟਾ ਕਰਾਂਗੇ। ਆਪਣੇ ਕੋਲੇ ਰਿਲੇਸ਼ਨ ਕੀ ਸੀਗਾ L ਇਕੁਅਲ ਟੂ n ਲੈਮਡਾ ਬਾਈ 2। C ਇਕੁਅਲ ਟੂ ਮਿਊ ਲੈਮਡਾ ਹੁੰਦਾ ਤਾਂ ਇੱਥੇ ਆਪਾਂ ਲੈਮਡਾ ਦੀ ਵੈਲਿਊ ਕੱਢ ਲਾਂਗੇ। ਲੈਮਡਾ ਇਕੁਅਲ ਟੂ C ਬਾਈ ਮਿਊ। C ਬਾਈ ਮਿਊ ਨੂੰ ਇਹਦੇ ਅੰਦਰ ਪੁੱਟ ਕਰ ਦਾਂਗੇ ਤਾਂ ਆਪਣੇ ਕੋਲੇ ਕੀ ਆਏਗਾ n C ਬਾਈ ਮਿਊ 2। ਆਪਣੇ ਕੋਲ ਰਿਲੇਸ਼ਨ ਆ ਗਿਆ। ਇੱਕ ਆਪਣੇ ਕੋਲ ਰਿਫਰੈਕਟਿਵ ਇੰਡੈਕਸ ਵੀ ਲੈ ਕੇ ਚੱਲਦੇ ਸੀ ਆਪਾਂ। ਹੁਣ ਇੱਥੇ ਆਪਾਂ ਰਿਫਲੈਕਟਿਵ ਇੰਡੈਕਸ ਵੀ ਕੰਸੀਡਰ ਆਊਟ ਕਰਨਾ ਹੈ। ਕਿਉਂ? ਕਿਉਂਕਿ ਆਪਣੇ ਕੋਲੇ ਕੀ ਹੁੰਦਾ ਸੀ 2 ਮਿਊ L ਇਕੁਅਲ ਟੂ n ਲੈਮਡਾ। L ਇੱਧਰ ਹੀ ਰਹਿ ਗਿਆ n ਲੈਮਡਾ ਬਾਈ 2 ਮਿਊ। ਲੈਮਡੇ ਦੀ ਵੈਲਿਊ ਪੁੱਟ ਕਰਤੀ ਆਪਾਂ। ਲੈਮਡਾ ਇਕੁਅਲ ਟੂ C ਬਾਈ ਮਿਊ ਦੈਨ n C ਬਾਈ ਮਿਊ 2 ਮਿਊ। ਆਪਣੇ ਕੋਲੇ ਪੂਰਾ ਐਕਸਪ੍ਰੈਸ਼ਨ ਆ ਗਿਆ। ਇੱਥੋਂ ਆਪਾਂ ਫ੍ਰੀਕੁਐਂਸੀ ਵੀ ਪਤਾ ਕਰ ਸਕਦੇ ਹਾਂ ਅਗਰ ਆਪਾਂ ਲੈਂਥ ਨਾਲ ਲੈਣੀ ਹੋਵੇ ਤਾਂ। ਐਜ਼ n is have large number of values and theoretical a cavity can resonate at very large number of frequencies. For example, one we can take L equal to 0.5 meter. Then wavelength अगर आप n ही लेती, mu अपने को 1.5 है, n becomes 3 into 10 raised to power 6 and means a cavity or optical resonator spots a 10 raised to power 3 into 10 raised to power 6 frequencies. Practical, the laser does not operate at over 3 into 10 raised to power 6 frequency, but it operates only select few frequencies for which can exceed all the cavity or resonator losses. The separation between the two successive frequencies can be calculated. ਹੁਣ ਆਪਾਂ ਜਿਹੜੀ ਆਪਣੇ ਕੋਲੇ ਹੁਣ ਆਪਣੇ ਕੋਲੇ ਸੈਪਰੇਸ਼ਨ ਬਿਟਵੀਨ ਟੂ ਸਕਸੈਸਿਵ ਫ੍ਰੀਕੁਐਂਸੀ ਹੈ, ਉਹਨੂੰ ਆਪਾਂ ਜਿਵੇਂ ਆਪਣੇ ਕੋਲੇ ਲੌਂਗੀਟਿਊਡਨਲ ਮੋਡ ਇਸੇ ਤਰ੍ਹਾਂ ਦੀ ਹੁੰਦਾ। ਆਪਣੇ ਲੌਂਗੀਟਿਊਡਨਲ ਮੋਡ ਆ ਗਿਆ। ਦੋ ਆਪਣੇ ਕੋਲੇ ਵੇਵਸ ਹੈਗੀਆਂ, ਇਹਨਾਂ ਦੀ ਵਾਈਬ੍ਰੇਸ਼ਨ ਦੇ ਵਿਚਾਲੇ ਜਿਹੜੀ ਆਪਣੇ ਕੋਲੇ ਵਿਡਥ ਆਈ ਹੈ ਫ੍ਰੀਕੁਐਂਸੀ ਦੇ ਅੰਦਰ, ਉਹਨੂੰ ਆਪਾਂ ਕੈਲਕੂਲੇਟ ਕਰ ਸਕਦੇ ਹਾਂ Vn+1 ਮਾਈਨਸ ਮਿਊ n ਕਰਕੇ। ਤਾਂ ਇੱਥੇ ਆਪਾਂ n ਦੀ ਜਗ੍ਹਾ 'ਤੇ n+1 ਪੁੱਟ ਕਰ ਦੇਣਾ। n+1 ਪੁੱਟ ਕਰਤਾ, ਇਹਨੂੰ ਮਾਈਨਸ ਕਰ ਦੇਣਾ। ਆਪਣੇ ਕੋਲ C/2 L ਮਿਊ ਆਪਣੇ ਕੋਲ ਵੈਲਿਊ ਆਈ ਹੈ। ਅਤੇ ਜਦੋਂ ਇਹਦੇ ਅੰਦਰ ਆਪਾਂ ਲੈਮਡਾ ਇਕੁਅਲ ਟੂ 5000 ਆਰਮਸਟਰੋਂਗ, ਮਿਊ ਇਕੁਅਲ ਟੂ 1.5 ਰਿਫਰੈਕਟਿਵ ਇੰਡੈਕਸ ਪੁੱਟ ਕਰਾਂਗੇ। n ਆਪਾਂ 3 into 10 raised to power 6 ਐਂਡ L ਆਪਾਂ 0.5 ਪੁੱਟ ਕਰਾਂਗੇ ਤਾਂ ਆਪਣੇ ਕੋਲੇ ਸਾਰੀ ਵੈਲਿਊਜ਼ ਆ ਕੇ ਆਪਾਂ ਦੇਖਾਂਗੇ ਇੱਕ ਐਜ ਜੀ ਵੈਲਿਊ ਆ ਗਈ ਜੋ ਆਪਣੇ ਕੋਲ ਲੇਜ਼ਰ ਨਹੀਂ ਦਿੰਦੀ। ਠੀਕ ਹੈ, ਤਾਂ ਆਪਾਂ ਇਸ ਵਿਡਥ ਨੂੰ ਕੈਲਕੂਲੇਟ ਕਰਾਂਗੇ ਇਸ ਐਕਸਪ੍ਰੈਸ਼ਨ ਦੇ ਥਰੂ। ਹੁਣ ਆਪਣੇ ਕੋਲ ਲਿਊਮੀਨੇਸੈਂਸ ਆਉਂਦੇ ਆ, ਇਹਨੂੰ ਆਪਾਂ ਨੈਕਸਟ ਟੋਪਿਕ 'ਚ ਕਵਰ ਕਰਾਂਗੇ।